ਮੈਂ ਪੈਸੇ ਤਾਂ ਲਵਾਤੇ ਨੇ ਮੈਨੇ ਔਖਾ 10-15 ਹਜ਼ਾਰ ਨਹੀਂ ਨਹੀਂ ਕੋਈ ਨਹੀਂ ਕਹ ਪੈਸੇ ਨੂੰ ਕਿਹਾ ਯਾਰ ਪੈਸੇ ਨੇ ਕਿਹੜੇ ਨਾਲ ਜਾਣਾ ਹੈ ਮੈਂ ਸੇਵਾ ਹੋ ਗਈ ਬਈ ਤੇਰਾ ਸੇਵਾ ਬੋਲ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨਿੰਮਾ ਮੇਰਾ ਖਰਚਾ ਕਰਾਈ ਜਾਂਦਾ ਜੀ ਮੈਂ ਕਹਿੰਦੇ ਕਰਾਏ ਕੱਪੜੇ ਤੈ ਪਾਉਣੇ ਰੱਖਣੇ ਆ ਤੇ ਰੋਪੜ ਸ਼ਹਿਰ ਨੂੰ ਜਾਣਾ ਜੀ ਇੱਕ ਲੈ ਕੇ ਆਉਣੀ ਅਲਮਾਰੀ ਹੋਰ ਵੀ ਬਹੁਤ ਸਮਾਨ ਲਿਆਉਣਾ ਹੈ ਨਿੰਮਾ ਖਰਚੇ ਕਰਾਉਣ ਤੋਂ ਹਟਦਾ ਨਹੀਂ ਛੋਟੀ ਨੂੰ ਹੱਥ ਨਹੀਂ ਪਾਉਂਦਾ ਬੜੀਆਂ ਨੂੰ ਪਾਉਂਦਾ ਹੈ ਬਾਈ ਇਹ ਤਾਂ ਮੈਨੂੰ ਕਹਿੰਦਾ ਤਾਂ 20,000 ਵਾਲੀ ਲੈਣੀ ਆ ਹਲਕੀ ਲਿਆਉਣੀ ਲਿਆਂਦੀ ਇਹ ਹੁਣ ਤੁਸੀਂ ਦੇਖਿਓ ਵਿੱਚ ਵੀਡੀਓ ਦੇ ਵੀ ਕਿੰਨੇ ਹੇਅਰ ਵਾਲੀ ਲਿਆਉਂਦੀ ਹੈ 2 ਵਾਲੀ 4 ਵਾਲੀ 6 ਵਾਲੀ ਕਰਦੀ ਹੈ ਵੀਡੀਓ ਸ਼ੋਅ ਵੀਡੀਓ ਦੇ ਵਿੱਚ ਹੀ ਦੇਖਿਓ ਮੈਂ ਠੀਕ ਹੈ ਇੱਧਰ ਆਏ ਬਈ ਆਪਣੇ ਵੀਰ ਕੋਲ ਸਤਿ ਸ਼੍ਰੀ ਅਕਾਲ ਜੀ ਕਿਵੇਂ ਹੋ ਜੀ ਵਧੀਆ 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 ਤੇ ਇੱਧਰ ਮਾਲਕ ਸਾਹਿਬ ਮਾਲਕ ਅਸਨੀ ਹੈ ਜੀ ਤੇ ਨਿੰਮੇ ਦੀ ਸੇਵਾ ਹੋ ਰਹੀ ਹੈ ਨਿੰਮੇ ਬਾਈ ਨੂੰ ਖਲਾ ਰਿਹਾ ਹੈ ਘੋੜੇ ਵਾਲਾ ਮਾਲਕ ਘੋੜੇ ਵਾਲੀ ਖਰਾਕ ਬਾਈ ਨਿੰਮੇ ਬਾਈ ਨੂੰ ਖਲਾਈ ਜਾ ਰਹੀ ਹੈ ਕਹਿੰਦੇ ਘੋੜਾ ਆਇਆ ਬਾਈ ਸਾਡੇ ਕੋਈ ਘੋੜਾ ਕਹਿੰਦਾ ਕੋਈ ਝੋਟਾ ਕਹਿੰਦਾ ਹੈ ਕਿਆ ਬਾਈ ਇਹ ਘੋੜੇ ਵਾਲੀ ਖਰਾਕ ਹੈ ਨਹੀਂ ਕੋਈ ਕੋਈ ਘੋੜਾ ਕਹਿੰਦਾ ਕੋਈ ਝੋਟਾ ਕਹਿੰਦਾ ਹੈਗਾ ਬੰਦਾ ਬੰਦਾ ਨਹੀਂ ਹੈਗਾ ਝੋਟਾ ਹੈ ਝੋਟਾ ਜੱਟ ਦਾ ਤੇ ਬਾਈ ਪੈਂਟ ਲਈ ਦੀ ਪੈਂਟ ਥੋੜੀ ਜੀ ਖੁੱਲੀ ਜ਼ਿਆਦਾ ਦੀ ਚੇਂਜ ਕਰਨ ਆਇਆ ਬਾਈ ਚੇਂਜ ਕਰ ਦਿੱਤੀ ਕੋਈ ਚੱਕਰ ਨਹੀਂ ਕਹਿੰਦੇ ਚੇਂਜ ਕਰ ਸਕਦਾ ਤੇ ਨਿੰਮੇ ਨੂੰ ਫਿਰ ਕਹਿੰਦਾ ਬਾਬਲੀ ਦੁਕਾਨ 'ਚ ਗੇੜਾ ਮਾਰਿਆ ਫਿਰ ਉੱਥੇ ਮੈਨੂੰ ਚੱਪਲਾਂ ਪਸੰਦ ਆ ਗਈਆਂ ਲੈਣੀ ਚਾਹੀਦੀ ਹੈ ਹਾਂ ਹਾਂ ਪਰਨਾ ਲੈ ਕੇ ਗਿਆ ਤਾਂ ਬਾਈ ਠੀਕ ਲੱਗਦਾ ਕਰ ਹਾਂ ਬਾਈ ਦੇ ਵਧੀਆ ਜੱਤ ਦਾ ਹੈ ਜੱਤ ਦਾ ਹੈ ਪੂਰਾ ਹੋਰ ਕੰਮ ਕਰ ਰਹੇ ਕਿੱਦਾਂ ਜਿਹੜੇ ਇਹ ਮੋਦੀ ਸਰਕਾਰ ਕਹਿ ਰਹੀ ਹੈ ਵੀ ਲੋਕਡਾਊਨ ਲੱਗਣਾ ਉਹ ਸਭ ਅਫਵਾਹਾਂ ਅਫਵਾਹਾਂ ਬਾਈ ਨਾ ਲੱਗੇ ਜਿਹੜੇ ਹੁਣ ਕਿਸਾਨਾਂ ਨੂੰ ਪਿੱਛੇ ਟਾਣ ਵਾਸਤੇ ਹੋ ਰਿਹਾ ਜੋ ਹੋ ਰਿਹਾ ਨਾ ਲੱਗੇ ਕਿਉਂਕਿ ਜਿਹੜੇ ਆਮ ਬੰਦਾ ਉਹ ਤਾਂ ਕੰਮ ਕਰੀ ਜਾਂਦਾ ਤੇ ਇਹਨਾਂ ਦਾ ਕੰਮ ਵੀ ਫੇਲ ਹੋ ਜਾਂਦਾ ਦੁਕਾਨਦਾਰਾਂ ਦਾ ਇਸ ਟਾਈਮ ਵਾਲੇ ਕੋਈ ਕੰਮਕਾਰ ਵਧੀਆ ਹੁੰਦਾ ਤਾਂ ਅੱਜ ਆਪਾਂ ਵਿਹਲੇ ਬੈਠੇ ਕਿ ਮੈਂ ਇੰਨਾ ਵਿਹਲਾ ਬੈਠੇ ਨਹੀਂ ਨਹੀਂ ਲੋਕਡਾਊਨ 'ਚ ਕਿਸ ਬਿਲ ਦੁਕਾਨ ਬੰਦ ਰਹੀ ਜਮੀ ਹਾਂ ਜਮੀ ਬੰਦ ਰਹੀ 2 ਮਹੀਨੇ ਲਗਾਤਾਰ ਬੰਦ ਕਿੰਨਾ ਘਾਟਾ ਪਿਆ ਬਈ ਸਾਰੇ ਸਰਕਾਰ ਨੇ ਕੋਈ ਕੁਝ ਨਹੀਂ ਦਿੱਤਾ ਬਾਈ ਸੋਚਦੇ ਨਹੀਂ ਨਾ ਲੋਕ ਦੁਕਾਨਾਂ ਵਾਲੇ ਨਹੀਂ ਨਾ ਸੋਚਦੇ ਆਪਣਾ ਲੋਕਡਾਊਨ ਮੋਦੀ ਦਾ ਆਰਡਰ ਮਾਰਦੇ ਹੁਣ ਕਿਹੜਾ ਬ੍ਰਾਂਡ ਚੱਲਿਆ ਮੋਦੀ ਦਾ ਕਹਿੰਦਾ ਕਹਿੰਦਾ ਮੈਂ ਕਹ ਲੈਣਾ ਫਨਾਨਸ ਮਿਨਿਸਟਰ ਮੇਰਾ ਕਿਹੜਾ ਹੈਗਾ ਹੁਣ ਕਿਹੜਾ ਬ੍ਰਾਂਡ ਚੱਲਿਆ ਸਾਰਾ ਤੇਰੀ ਆ ਹੁਣ ਕਿਹੜਾ ਬ੍ਰਾਂਡ ਚੱਲਿਆ ਬਾਈ ਉਹ ਬਾਈ ਚੱਲਿਆ ਹੁਣ ਆ ਚੱਲੀ ਵੀ ਆ ਪ੍ਰੇਮ ਢਿੱਲੋ ਵਾਲੇ ਆਰਟੀਕਲ ਚੱਲੇ ਵੀ ਆ ਉੱਲੂ ਚੱਲਿਆ ਵਾ ਦਾ ਉੱਲੂ ਵੀ ਚੱਲ ਗਿਆ ਆ ਇੱਕ ਬਰਸਾਤ ਦਾ ਆਰਟੀਕਲ ਆਇਆ ਅਮ੍ਰਿਤ ਮਾਨ ਨੇ ਪਾਇਆ ਇਹ ਹੈ ਇਹ ਟਰੈਕ ਸੂਟ ਹੈ ਹਾਂ ਟਰੈਕ ਸੂਟ ਦਾ ਕਾ ਸ਼ਰਟ ਟੰਗੀ ਵੀ ਆ ਪਿੱਛੇ ਆ ਸ਼ਰਟ ਆਪਣੀ ਉਹਨੇ ਪਾਈ ਵੀ ਆਖਿਰ ਨੇ ਨਵੇਂ ਗਾਣੇ ਦਾ ਤਾਂ ਇਹ ਵਾਲੀ ਇਹ ਜੀ ਕਿ ਸਿੱਧੂ ਮੂਸੇਵਾਲੇ ਵੀ ਤਾਂ ਪਾਈ ਬੀਤੀ ਉਹਦੇ ਪੋਲੋ ਲਿਖਿਆ ਹੋਇਆ ਪੋਲੋ ਵਾਲੇ ਉਹ ਤਾਂ ਬਾਈ ਹੁੰਦੇ ਦੀ ਤੁਸੀਂ ਉਹ ਦੂਏ ਆਰਟੀਕਲ ਆਏ ਨਾ ਵੀਰੇ ਹਾਂ ਇਹ ਜਸਮਾਨ ਕਲਾ ਆਰਟੀਕਲ ਕੋਈ ਵੀ ਸਿੰਗਰ ਵਾਲੇ ਪਾ ਕੇ ਵਿਚਰੇ ਹੜਦਾ ਪਹਿਲਾਂ ਜਾਂਦੇ ਆ ਪਹਿਲਾਂ ਆਏ ਤੇਰੇ ਰਹਿ ਕੇ ਛੋਲੇ ਭਾਈ ਮੈਂ ਘੋੜਾ ਨਹੀਂ ਹੈਗਾ ਮੈਂ ਕਟੂ ਬਚ ਰਿਹਾ ਮੈਨੂੰ ਕਿਹੜੇ ਕਹਿੰਦੇ ਆ ਵੀ ਘੋੜਿਆਂ ਨੂੰ ਬਾਈ ਗਾਈਡ ਬਹੁਤ ਵਧੀਆ ਹੈ ਹਾਂ ਬਾਈ ਇਹ ਗਦਾ ਹੈ ਗਦਾ चार ਵੀਰੇ ਮਿਹਨਤ ਕਰਦਾ ਬੰਦਾ ਮਿਹਨਤ ਦਾ ਫਲ ਮਿਲੀ ਜਾਵੇ ਉਹੀ ਬਹੁਤ ਹੈ ਤੇ ਬਾਈ ਜੇ ਕਿਸੇ ਨੂੰ ਕੱਪੜਾ ਲੈ ਗਿਆ ਔਰ ਇੱਥੇ ਛੋਟਾ ਬੜਾ ਹੋਵੇ ਤਾਂ ਚੇਂਜ ਵੀ ਹੋ ਜਾਂਦਾ ਕਿ ਨਹੀਂ ਕੋਈ ਮਰਜ਼ੀ ਕਰਾ ਲੈ 6 ਮਹੀਨੇ ਬਾਅਦ ਕਰਾ ਤੇ ਸਾਲ ਬਾਅਦ ਕਰਾ ਚੇਂਜ ਹੋ ਜਾਂਦਾ ਹੈ ਕੋਈ ਚੱਕਰ ਨਹੀਂ ਇੱਕ ਵਾਰ ਆ ਕੇ ਦੇਖੋ ਟਰਾਈ ਲੈ ਕੇ ਕੱਪੜਾ ਵੀ ਵਧੀਆ ਹੋਊਗਾ ਟੋਕਾ ਨਾ ਲੱਗਿਆ ਹੋ ਮੈਂ ਹਾਂ ਜਿਹਨੇ ਟੁੱਕ ਕੇ ਲਿਆ ਮੈਂ ਵੀ ਜਾਲੀ ਹੋਈ ਲਿਆ ਮੈਂ ਹਾਂ ਆਉਣਾ ਬਾਈ ਕੀ ਹੋਇਆ ਦੱਸ ਹਾਂ ਤੈਨੂੰ ਦੱਸ ਨਾ ਬਾਈ ਇਹ ਵੀ ਜਾਲੀ ਹੋਈ ਨਾ ਹੋਵੇ ਵੀ ਕਹਿ ਮੁੱਕਰ ਜਾਣੇ ਮੇਰੇ ਕੋਲ ਤਾਂ ਲੱਗੀ ਨਹੀਂ ਬਾਈ अपनी चेक करके रख लो नवी वैरायटी आई वीर कहिंदा नहीं पाए का पता नहीं लगता।
ਗਾਣਾ ਜਿਹਦਾ ਪਾਈ ਹੁੰਦੀ ਨਾ ਆਟਮ ਵਧੀਆ ਲੱਗਦੀ ਹੈ ਪਾਈ ਗਰਮੀ ਨਹੀਂ ਆਉਂਦੀ ਗਰਮੀ ਨਹੀਂ ਨਹੀਂ ਮੈਂ ਉਹ ਹੈ ਟ੍ਰੈਂਡਿੰਗ ਹੈ ਹਾਂ ਟ੍ਰੈਂਡਿੰਗ ਹੈ ਇਸ ਸਮੇਂ ਹਾਫ ਕੇ ਹਲੇ ਡਿਸਪਲੇ ਤੇ ਲਾਈ ਨਹੀਂ ਮੈਂ ਮਗਾ ਹਲੇ ਥੋੜਾ ਮੌਸਮ ਠੰਡਾ ਜਿਹਾ ਹੀ ਹੈ ਠੰਡਾ ਹੈ ਅੱਗੇ ਹੀ ਵਿਗਣੀ ਹੈ ਸਾਰੀ ਗਰਮੀ ਜਾ ਠੰਡੇ ਵਾਲੀ ਭਾਈ ਤੁਸੀਂ ਪਾਓ ਹਾਂ ਪਾਵਾਂਗੇ ਲੈ ਕੇ ਜਾਵਾਂਗੇ ਉਹ ਭਾਈ ਜਾਣਾ ਚੱਕਵਾਣਾ ਆਉਣਾ ਨਾਰਮਲ ਜਿਹਾ ਹੀ ਰੱਖ ਮੈਂ ਲਾ ਕੇ ਦਿਖਾ ਦਿੰਦਾ ਲਾ ਕੇ ਰਹਾਣੀ ਮੈਂ ਮੜਾ ਕੇ ਹਜਾ ਲਾਤਾ दुकानदारी बूट भी काफी मॉडल आए है जे किसी ने लेने हो गए देख लो ਵੀਰ ਕਹਿੰਦਾ ਵੀ ਹੁਣ ਜਿਹੜੇ ਚੱਪਲਾਂ ਆਏ ਚੱਪਲਾਂ ਤਾਂ ਹੁਣ ਆਈ ਜਾਣੀਆਂ ਵੀ ਗਰਮੀ ਸ਼ੁਰੂ ਹੋ ਗਈ ਗਰਮੀ ਦਾ ਸੀਜ਼ਨ ਆ ਮੇਰੇ ਚੱਪਲੇ ਚੱਲਣੇ ਚੱਪਲੇ ਚੱਲਣੇ ਚੱਪਲ ਸੈਂਡਲ ਉਹ ਵੀ ਲਿਆਉਣੀਆਂ ਹਲੇ ਲੈ ਕੇ ਵੀ ਆਏ ਤੇ ਬਹੁਤ ਬਾਕੀ ਕਹਿੰਦਾ ਜਿੱਦਾਂ ਦੀ ਡਿਮਾਂਡ ਆਈ ਜਾਂਦੀ ਫਿਰ ਉਦਾਂ ਦੀ ਚੀਜ਼ ਲਈ ਜਾਣੀ ਨਵੀਂ ਮੇਰੇ ਫਸਟ ਕਾਪੀ ਦੀ ਚੱਪਲ ਆਪਣੇ ਕੋਲ ਅਵੇਲੇਬਲ ਹੈਗੀ ਆ ਜੇ ਕਿਸੇ ਨੇ ਲੈਣੀ ਆ ਕੇ ਲੈ ਸਕਦਾ ਹੈ ਤੁਹਾਨੂੰ ਬਾਕੀ ਦੁਕਾਨ ਦਾ ਪਤਾ ਹੀ ਹੈ ਨੰਬਰ ਮੈਂ ਤੁਹਾਨੂੰ ਪਾ ਦੂੰਗਾ ਬਾਈ ਦਾ ਉੱਪਰ ਬਾਹਰ ਤੋਂ ਸ਼ਾਟ ਲੈ ਕੇ ਤੇ ਵੀਰ ਤੇ ਆ ਕੇ ਮਿਲੋ ਚੀਜ਼ ਲਓ ਠੀਕ ਨਹੀਂ ਫਿਰ ਹਾਂ ਅਲਮਾਰੀ ਦੇਖਣ ਆਏ ਜੀ ਨਿੰਮੇ ਨੂੰ ਨਵਾਲ ਤਾਰੋ ਜੀ ਅਲਮਾਰੀ ਪਸੰਦ ਆ ਗਈ ਭਾਈ ਆ ਜੀ ਨਿੰਮੇ ਐਡੀ ਨੂੰ ਹੱਥ ਨਹੀਂ ਪਾਉਣਾ ਹੈਗਾ ਹੋਰ ਕਿੱਡੇ ਨੂੰ ਭਾਈ ਨੂੰ ਹੱਥ ਕਾੜੇ ਇਧਰੋਂ ਇੱਥੇ ਪਿੱਛੇ ਹੋ ਕੇ ਦੇਖ ਕਿਹੜੀ ਲੈਣੀ ਆਹ ਪਸੰਦ ਆ ਗਈ ਆਹ ਵੀ ਕੈਰੇਟ ਇਹ 12000 12000 ਇੰਨੇ ਵੈਸੇ ਨਹੀਂ ਲਾਉਣੇ ਹੈਗੇ ਘੱਟ ਲਾਉਣੇ 10000 ਰੁਪਏ ਕਹਿੰਦੇ ਤਾਂ 12000 ਹੈ ਕਿੰਨੇ ਦੇ ਸਟਾਰਟਿੰਗ ਹੈ 10 ਮੜੀ ਹੈ ਸਟਾਰਟਿੰਗ ਕਿੰਨੇ ਦੇ 7500 ਦੀ ਜਾਂ 8500 ਦੀ 7500 8500 ਹੋਰ 12000 10 ਪਰ ਆ ਜਾਣੀ ਵੀ ਤੈਨੂੰ ਕਿੰਨੇ ਵਾਲੀ ਪਸੰਦ ਆਈ ਬੰਦਾ ਹੁਣ ਮੈਂ ਤਾਂ ਕਹੀ ਜਾਵਾਂ ਆ ਵੀ ਪਸੰਦ ਆ ਪਰ ਪੈਸੇ ਤਾਂ ਤੈਨੂੰ ਲਾਉਣੇ ਆ ਪਰ ਮੈਂ ਥੋੜੀ ਲਾਉਣੇ ਤੇਰੀ ਪਸੰਦ ਦਾ ਪੈਸੇ ਲਾਉਂਗਾ ਜਿੰਨੇ ਉਹਦੀ ਪਸੰਦ ਵੀ ਉਹ ਵੈਸੇ ਤਾਂ 7500 ਵਾਲੀ ਵੀ ਵਧੀਆ ਜੀ ਦੇਖਣੀ ਆ ਹਾਂ 8500 ਵਾਲੀ ਵੀ ਵਧੀਆ ਸਾਰੀ ਵਧੀਆ ਹੈ ਬਾਕੀ ਭਾਈ ਇਹੋ ਜਿਹੇ ਪੈਸੇ ਲਾਉਣੇ ਉਹ ਜੀ ਪੈਸੇ ਦੀ ਕੀਮਤ ਉਹ ਆ ਬਸ ਇਹ ਮੈਂ ਤੁਹਾਨੂੰ ਦੱਸ ਕਿੰਨੇ ਵਾਲੀ ਮੈਂ ਤਾਂ ਕਹਿੰਦਾ ਵੀ 85 12000 ਲੈ ਲੈ ਮੈਂ ਤਾਂ ਇਹ ਕਹਿ ਦਿੰਦਾ ਜ਼ਿਆਦਾ ਪੈਸੇ ਲਾਉਣੇ ਹੈਗੇ ਆ ਬਸ 7500 ਵਾਲੀ ਆ ਕਿੰਨੇ ਵਾਲੀ ਨਹੀਂ ਨਹੀਂ ਇਹਦੇ ਨਾਲ ਦੀ ਇੱਕ ਪਰੇ ਪਈ ਆ 8500 ਦੀ ਰੇਂਜ ਚ ਵਧੀਆ ਲੱਗਿਓ ਜੀ ਲੋਕਰ ਵੀ ਆ ਕਹਿੰਦਾ 9000 ਵਾਲੀ ਵੀ ਤੇ ਕਿਉਂਕਿ ਇਹ ਬੜੇ ਸਾਈਜ਼ ਮਾਏ ਜਿਹੜੀ ਆ ਸਮਾਂ ਇਹ ਛੋਟੇ ਸਾਈਜ਼ ਮਾਏ ਸਸਤੇ ਕਹਿੰਦਾ 9000 ਰੁਪਏ ਵਾਲੀ ਵੀ ਆ ਨਿੰਮੇ ਪਹਿਲੋ ਪਹਿਲੇ ਲਾਉਂਗਾ ਪਹਿਲੇ ਲਾਉਂਗਾ ਲਾਉਣੀ ਪੈਣੇ ਭਾਈ ਹੁਣ ਜੇ ਚੀਜ਼ ਲੈਣੀ ਹੈ ਵਧੀਆ ਲੈਣੀ ਤਾਂ ਇਹ ਜੇ ਤੂੰ ਬੰਦਾ ਕੋਚਾ ਭਾਉ ਕਰਦਾ ਲੈ ਗਏ ਚੀਜ਼ ਪਾਤੇਗਾ ਤੇ ਭਾਈ ਇੱਕ ਹੈਗੀ ਆ 8500 ਵਾਲੀ ਕਹਿੰਦੇ ਵੀ ਤੁਹਾਨੂੰ 7500 ਚ ਦੇ ਦੂੰਗੇ ਤੇ ਆ ਇਹਨੇ ਮੇ ਦਿਖਾਇਆ ਚ ਕਿਆ ਕਿਆ ਆਟਮ ਹੈ ਵਾਰੀਆਂ ਆਟਮਾਂ ਦੇ ਕੱਪੜੇ ਵਾਲੇ 5 ਕਾਊਂਟਰ ਹੈ 1 2 3 4 5 ਵੀ ਜੋ ਮਰਜੀ ਰੱਖ ਲਓ ਹੋਰ ਆਟਮ ਦਿਖਾ ਵਿੱਚ ਗਏ ਨੇ ਖਾਸੀਅਤ ਸਟicker ਦੇਗਾ ਇੱਥੇ ਵੀ ਜਿੰਨੀ ਮਰਜੀ ਰੱਖ ਲਓ ਆਪਾਂ ਰੱਖ ਲੈ ਥੱਲੇ ਇੱਥੇ ਰੱਖ ਹੇਠਾਂ ਗਿਆ ਸਭ ਤੋਂ ਹੇਠਾਂ ਰੱਖ ਜਾਂ ਫਿਰ ਭਾਜੀ ਪੈਸੇ ਖਰਚ ਲਾਉਂਗੇ ਥੋੜੇ ਜੇ ਤਾਂ ਫਿਰ ਉਹ ਲੋਕ ਪੈਸੇ ਉੱਤੇ ਨਹੀਂ ਹੋਣਗੇ ਜਿਹੜੀ ਤੁਹਾਨੂੰ ਮੈਂ ਉੱਧਰ ਦਿਖਾਈ ਆ ਦੋ ਪੱਲੇ ਵਾਲੀ ਸੰਗਣ ਦੀ ਕਪੈਸਿਟੀ ਉਹਦੀ 4-3 ਅਲਮਾਰੀ ਦੀ ਕਿੱਲੇ ਚ ਸਾਰਾ ਕੁਝ ਦਾ ਲੋਕਰ ਆਈ ਤੇ ਥੱਲੇ ਵੀ ਲੋਕਰ ਠੀਕ ਹੈ ਠੀਕ ਹੈ ਨਿੰਮੇ ਹਾਂ ਵਧੀਆ ਯਾਰ ਦੇਖੇ ਪਾਸੇ ਉਹ ਨਿੰਮਾ ਜੀ ਬਾਅਦ ਚ ਲਾਉਂਦੇ ਆ ਇੱਧਰ ਆਸਾ ਇਜੀਟੇ ਚਾਹੀ ਗਿਆ ਲੈਣਾ ਕਰੀਮ ਜੀ ਲੈਣੀ ਕਰੀਮ ਲੈਣੀ ਕਹਿੰਦਾ ਰੋਟੀ ਸਵਾਦ ਨਹੀਂ ਲੱਗਦੀ ਅੱਜ ਕੱਲ ਦੇਖ ਕਿੱਥੇ ਬਈ ਕਰੀਮ ਕਰੀਮ ਆਹੀ ਬਈਆਂ ਦੇਖ ਲੈ ਇਹਨਾਂ ਜਿਹੜਾ ਤੇਰਾ ਕੋਕ ਕੋਕ ਬਈ ਕਰੀਮ ਲੱਭਦੇ ਨਹੀਂ ਮਾਰ ਮੈਂ ਦੇਖ ਦੇ ਕਿੱਥੇ ਕ ਮਿਲਦੀ चल देख रे इत काम हो गए जो समान लेने तो भी ले लिया घर जा रहे निम भाई क्या क्या हो जे कुलचा खाऊंगे ते नाले खाऊंगे गोलगप्पे आ देख लो हुण इक रेड़ी ते आए हैं
ਪਹਿਲਾਂ ਤਾਂ ਖਾਓਗੇ ਕੁਲਚਾ ਉਹ ਤੇ ਬਾਅਦ ਮਾਨੀ ਮੈਂ ਗੋਲ ਗੱਪਾ ਫਿਰ ਚੱਲਦੇ ਘਰ ਨੂੰ ਕਿਉਂਕਿ ਅੰਕਲ ਨੇ ਲਵਾਰੀ ਲੈ ਕੇ ਰੇੜੀ ਪਰ ਤੁਰਿਆ ਪਿਆ ਉਹਨੇ ਘਰ ਪਹੁੰਚਣਾ ਤੇ ਅੰਕਲ ਨਾਲ ਰੇੜੀ ਵੀ ਉਹ ਵੀ ਧਰਾਉਣੀ ਹੈ ਲਵਾਰੀ ਹੈ ਨਾ ਤੇ ਸਾਨੂੰ ਰਸਤੇ ਜਸਵੀਰ ਬਾਈ ਵੀ ਮਿਲੇ ਆ ਕੌਣ ਮਿਲੇ ਜਸਵੀਰ ਬਾਈ ਉਹ ਆਪਣੇ ਮੁੰਡੇ ਦਾ ਸਾਡਾ ਗੁਰੂ ਮਿਲ ਗਿਆ ਆਪਣੇ ਮੁੰਡੇ ਦਾ ਲਾਇਸੈਂਸ ਬਣਾਉਂਦਾ ਫਿਰਦਾ ਹੈ ਤੇ ਹੁਣ ਕਰੀਏ ਜੀ ਕੁਲਚਾ ਬਣਾਉਂਦਾ ਫਿਰਦਾ ਵੀ ਉਹਨੂੰ ਕਿਤੇ ਟੂਰ ਲੱਗ ਸਕਦਾ ਉਹਦਾ ਵੀ ਜਾ ਸਕਦਾ ਮੁੰਡੇ ਦਾ ਹਾਂ ਨੇ ਮੈਂ ਜੇ ਕੁਲਚਾ ਖਾਣਾ ਤਾਂ ਦੇਖ ਲੈ ਕੀ ਹੋਰ ਕੁਲਚਾ ਖਾਣਾ ਚੱਕ ਵੀ ਨਿਮੇ ਫੱਟੇ ਚੱਕ ਦੇ ਇੱਕ ਹੁਣ ਆਪ ਖਾਈਏ ਆ ਗਿਆ ਵੀ ਆ ਗਿਆ ਨਿਮੇ ਹੈ ਨਿਮਾ ਗਿਆ ਜੀ ਲੈਣ ਲਵਾਰੀ ਵਾਲੇ ਭਾਈ ਨੂੰ ਨਿਮੇ ਆ ਲਿਆਂਦਾ ਜਹਾਜ਼ ਲਿਆਂਦਾ ਨਿਮੇ ਠੀਕ ਆ ਬਾਈ ਕੱਪੜੇ ਆ ਜੂਗੇ ਆ ਜਾਣਗੇ ਹੁਣ ਕੱਪੜੇ ਨਹੀਂ ਆਉਂਗੇ ਫਿਰ ਕਰ ਦਾਂਗੇ ਫਰੈਂਡ ਤੇ ਅਤੇ ਜਿਹੜੀ ਆਪਾਂ ਨੇ ਇਹ ਅਲਮਾਰੀ ਲਈ ਹੈ ਬਹੁਤੀ ਮਹਿੰਗੀ ਨਹੀਂ ਲਈ ਨੋਰਮਲ ਜੇ ਹਿਸਾਬ ਨਾਲ ਲਈ ਕਿਉਂਕਿ ਜੇ ਦੋ ਚਾਰ ਸਾਲ ਨਵੀਂ ਆਉਂਦੀ ਤਾਂ ਆਪਾਂ ਨਵੀਂ ਲੈ ਸਕਦੇ ਜੇ ਪਹਿਲਾਂ ਹੀ 20-25 ਹਜ਼ਾਰ ਵਾਲੀ ਲੈ ਲਈ ਤਾਂ ਗੱਲ ਹੀ ਨਹੀਂ ਬਣਦੀ ਫਿਰ ਚੇਂਜ ਨਹੀਂ ਹੁੰਦੀ ਪੇਚ ਨਹੀਂ ਹੁੰਦੀ ਹੈਗੀ ਨਾਲੇ ਇੰਨੇ ਪੈਸੇ ਦੀ ਅਸੀਂ ਲੈ ਵੀ ਲੈਣੀ ਸੀ ਮਹਿੰਗੀ ਯਾਰ ਉੱਥੇ ਜਾ ਕੇ ਗਏ ਸਾਲਾ ਏਟੀਐਮ ਖੋ ਗਿਆ ਹਾਂ ਏਟੀਐਮ ਦਾ ਪੰਗਾ ਪੈ ਗਿਆ ਏਟੀਐਮ ਖੋ ਗਿਆ ਉਹ ਵੀ ਅਮਨੇ 'ਤੇ ਕਰਾਇਆ ਗੂਗਲ ਪੇ 'ਤੇ ਸੈਂਡ ਅਤੇ ਹੁਣ ਅਮਨੇ ਨੂੰ ਮੈਂ ਆਪਣੇ ਬੈਂਕ ਮਾਂ 'ਤੇ ਆ ਕੇ ਸੈਂਡ ਕਰੂੰਗਾ ਸੈਂਡ ਮੈਂ ਵੀ ਕਰ ਦਿੰਦੇ ਉੱਥੇ ਜਾ ਕੇ ਕਿਉਂਕਿ ਉੱਥੇ ਜਾ ਕੇ ਮੇਰਾ ਦੂਜਾ ਫੋਨ ਘਰਤਾ ਜਿਹਦੇ ਕੋਲ ਪਿੰਨ ਉਹਨਾਂ ਦਾ 20 ਸਿਆਪੇ ਸੜੇ ਲਿਆਏ ਅਲਮਾਰੀ ਤੁਹਾਨੂੰ ਦਿਖਾ ਵੀ ਦਊਂਗੇ ਵੀਡੀਓ ਦੇ ਵਿੱਚ ਵਧੀਆ ਆਏ ਵਾਧੂ ਕੱਪੜੇ ਆਏ ਨੇ ਉਹਦੇ ਵਿੱਚ ਜਿਹੜੇ ਹੁਣ ਬੈੱਡਾ ਬੁੱਡਾ 'ਤੇ ਖਲਾਰਾ ਪਿਆ ਹੁੰਦਾ ਉਹ ਸੈੱਟ ਮਹਿੰਗੀ ਵੀ ਲੈ ਲੈਣ ਕੀ ਏਟੀਐਮ ਹੁੰਦਾ ਫਿਰ ਅਗਲੇ ਚੱਲ ਠੀਕ ਹੈ ਵਧੀਆ ਲੱਗੀ ਜਿੱਦਾਂ ਦੀ ਹੈਗੀ ਆ ਕੱਪੜੇ ਹੀ ਰੱਖਣੇ ਆ ਅਸੀਂ ਕਿਹੜੇ ਟੂੰਬਾ ਟਾਂਬਰ ਨਿਮੇ ਦੱਸ ਕਾਹਤੇ ਲਿਆਂਦੇ ਨੇ ਬਾਈ ਕੱਪੜੇ ਬਾਈ ਰੋਣਦੇ ਬਹੁਤ ਆ ਬਣੇ ਦੇ ਬੈੱਡਾਂ ਪਰ ਰੋਣਦੇ ਨੇ ਇੱਕ ਅਲਮਾਰੀ ਹੈਗੀ ਘਰ ਉਹਦੇ ਵਿੱਚ ਪੂਰੇ ਨਹੀਂ ਲਿਆਉਂਦੇ ਮੰਮੀ ਕਹਿੰਦੀ ਬੈੱਡ 'ਚ ਰੱਖ ਲਾ ਮੈਂ ਕਿਹਾ ਬੈੱਡ 'ਚ ਛੱਡ ਤੂੰਗੀ ਅਲਮਾਰੀ ਵੀ ਲਿਆਉਂਦੇ ਆ ਠੀਕ ਨਹੀਂ ਕਿਹੜਾ ਬੈੱਡ ਚੱਕੀ ਜਾਊਗਾ ਫੇਰ ਕਿਨਾਈ ਨਿਮੇ ਫਿਰ ਨਿੰਮੇ ਨੂੰ ਜਿਹੜੀ ਪਸੰਦ ਆਈ ਆਪਾਂ ਨੇ ਉਹੀ ਲਈ ਨਹੀਂ ਮੈਂ ਕਹਿੰਦਾ ਮੈਂ ਤਾਂ ਇੰਨੀ ਗਾਲੀ 'ਚ ਖੁਸ਼ ਆ ਬਹੁਤ ਹੀ ਪੈਂਗੀ ਮੇਰੇ ਫਾਇਦਾ ਨਹੀਂ ਫਾਇਦਾ ਨਹੀਂ ਹਾਲੇ ਕੋਈ ਫਾਇਦਾ ਕਹਿੰਦਾ ਕੋਈ ਚੱਕਰ ਨਹੀਂ ਕੱਪੜੇ ਰੱਖਣੇ ਆ ਕਨਹੀਂ ਪਈਏ ਲੱਗੇ ਹੋਏ ਜਿੱਥੇ ਮਰਜ਼ੀ ਲਈ ਜਾਵੇ ਹੁਣ ਇਹ ਜਿੱਧਰ ਮਰਜ਼ੀ ਨੂੰ ਲੈ ਜਾ ਟੋਜਨ ਪਾ ਲੈ ਜਾ ਭਜਾ ਲੈ ਜਾ ਜਿੱਧਰ ਮਰਜ਼ੀ ਲੈ ਜਾਓ ਕਨਹੀਂ ਹੋਰ ਕਨਹੀਂ ਨਾ ਚਲੋ ਠੀਕ ਆ ਜੀ ਸਾਰਿਆਂ ਦਾ ਧੰਨਵਾਦ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਕਮੈਂਟ ਕਰ ਦਿਓ ਪੈਸੇ ਤਾਂ ਲਵਾਤੇ ਨਹੀਂ ਮੈਨੇ ਔਖਾ ਹੈ 10-15 ਨਹੀਂ ਨਹੀਂ ਕੋਈ ਨਹੀਂ ਬੱਚੇ ਖੁਸ਼ ਕਰੂੰਗਾ ਠੀਕ ਹੈ ਮੈਨੇ ਜਾਣਾ ਜੀ ਆਪਣੇ ਘਰ ਨੂੰ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਏ ਬਾਏ।